हाँ जी भाजी, गुड़िया ना मेरी, सर की नाम क्या अपना? मेरा नाम सुरजीत कुमार है, रसूलपुर कलां दे रहने वाले हैं जी। साड़ी धी रसूलपुर तो रामा मंडी भी आई सी, ठीक है जी। तो उहदे नाल परसों इन्हां ने उहदे सहुरिआं ने धक्केशाही की, जबरदस्ती ना उहनूं दवाई पिलाई गई है। तो पुलिस मुलाजम ये कहिंदे आ कि कुड़ी साड़ी ने हत्या की है, बल्कि पुलिस वालिआं नूं उत्थों कमरे चों दवाई भी बरामद हुई है, शीशी भी बरामद हुई है। कुड़ी दे गुट्टां ते निशान सी, बंधन दे गिट्टियां ते निशान सी। कुड़ी नूं बन्न के दवाई ढा के पिलाई गई है, कुड़ी नाल हत्थों पाई बहुत होए आ। तो कुड़ी परसों की डैथ हुई है 2 बजे की। तो इन्हां ने पुलिस मुलाजमान ने कहा भी कल कुड़ी बीमार हुई है, कुड़ी नूं बीमार कहा गया, बल्कि कुड़ी नूं दवाई दित्ती गई, ठीक है। परसों 2 बजे कुड़ी की हत्या हुई है, इन्हां ने फ्रीजर के विच जमा करवाती। बाद च इन्हां नूं सवेर नूं कुड़ी के माँ पिया नूं साडे चाचा जी नूं फोन किया कि तुसीं कल्ले ही आ जाओ, अपने साडी चाची नूं भी रहन दिओ, ठीक है जी। कुड़ी नूं अटैक हो गया, फिर बाद च आए आ ते इन्हां ने आके देखा ते कहिंदे जी कुड़ी नूं हस्पताल जांदे दूजा अटैक हो गया जी, कुड़ी दी डैथ हो गई। सर कुड़ी दी डैथ हो गई, मन गए असीं हो गई डैथ, पर जिहड़े 7:30 बजे अटैक होया ते 9 बजे कुड़ी दी बॉडी किद्दां आकड़ गई, मैनूं इह दस्सण इह पुलिस मुलाजम। पुलिस मुलाजमां ने पता नहीं, हुण सानूं नहीं पता पैसा लिया, असीं कह नहीं सकदे पैसा लिया की कीता, जां इन्हां दी पक्ख दी गल कर रहे आ। अंदर वड़ के साडे बुढ़ियां जिहड़ियां मकाने गुड़ी दे डेड बॉडी दे कोल गईयां सी, ਇਹ ਕਹਿੰਦੀਆਂ ਸਾਨੂੰ ਬਾਹਰ ਕੱਢ ਦਿੱਤਾ, ਅੰਦਰ ਵੜ ਕੇ ਇਹਨਾਂ ਨੇ ਪਤਾ ਨਹੀਂ ਉਹਨਾਂ ਨਾਲ ਕੀ ਗੱਲਬਾਤ ਕੀਤੀ। 12-13 ਸਾਲ ਹੋ ਗਏ ਜੀ, ਇੱਕ ਬੇਟਾ ਆ, ਇੱਕ ਬੇਟੀ ਆ, 2 ਬੱਚੇ ਆ ਉਹਨਾਂ ਦੇ। ਇਹ ਆਪਣੇ ਰਾਮਾ ਮੰਡੀ। ਹਸਬੈਂਡ ਦਾ ਨਾਮ ਸੁਖਵਿੰਦਰ ਸਿੰਘ ਆ, ਕੀ ਨਾਮ ਆ ਉਹਦਾ? ਸੋਨੀ ਕਹਿੰਦੇ ਉਦਾਂ। ਉਹ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ, ਹੁਣ ਇੱਥੇ ਮਹੀਨਾ ਕੁ ਹੋਇਆ ਹਸਪੀਟਲ 'ਚ, ਕਹਿੰਦੇ ਕੰਮ ਨੌਕਰੀ ਇਹਨੂੰ ਮਿਲੀ ਸੀ ਜੀ। ਹਾਂਜੀ ਸਰ, ਉਹ ਆ ਸਾਡੇ ਚਾਚੀ ਜੀ ਗਏ ਸੀਗੇ, ਉਹਨਾਂ ਨੂੰ ਪਤਾ ਸਾਰੀ ਗੱਲਬਾਤ ਆ ਇੱਧਰ। ਹਾਂ ਸੁਣੋ, ਬਿਮਾਰ ਸੀਗੀ ਸਰ, ਸਾਡਾ ਤਾਂ ਇਹ ਕਹਿਣਾ ਵੀ ਕੁਛ ਖਾ ਪੀ ਕੇ ਇਹ ਕਹੀ ਜਾਂਦੇ, ਜਾਂ ਪੈਸਾ ਧੇਲਾ ਲੈ ਕੇ ਕਹੀ ਜਾਂਦੇ ਆ, ਮੁਕਰੀ ਜਾਂਦੇ ਆ ਵੀ ਕੁੜੀ ਬਿਮਾਰ ਸੀ। ਕੁੜੀ ਬਿਮਾਰ ਹੁੰਦੀ ਸਾਨੂੰ ਉਦੋਂ ਫੋਨ ਨਾ ਜਾਂਦਾ, ਹਸਪਤਾਲ ਪਤਾ ਲੈਣ ਨਾ ਜਾਂਦੇ ਕੁੜੀ ਦਾ, ਵੀ ਕੁੜੀ ਦੀ ਬੌਡੀ ਕਿੱਦਾਂ ਆਕੜ ਗਈ ਜੇ ਕੁੜੀ ਬਿਮਾਰ ਸੀ ਤਾਂ। ਨਹੀਂ ਕੋਈ ਮਾਰਪੀਟ ਨਹੀਂ ਹੋਈ ਇਹਨਾਂ ਦੀ, ਜਿੱਦਾਂ ਮਤਲਬ ਮਦਰ ਇਨ ਲਾਅ ਸੀਗੀ ਉਹਨਾਂ ਦੀ ਡੈਥ ਹੋ ਗਈ ਸੀ। ਬਾਅਦ 'ਚ ਇਹਨਾਂ ਨੇ ਇਹਨਾਂ ਕੁੜੀ ਨੂੰ ਇੰਨਾ ਤੰਗ ਕਰਨਾ ਸ਼ੁਰੂ ਕਰ ਦਿੱਤਾ, ਕੁੜੀ ਨੂੰ 1 ਘੰਟਾ ਦਿੰਦੇ ਸੀ ਰਾਮਾ ਮੰਡੀਓਂ ਰਸੂਲਪੁਰ ਜਾਣ ਦਾ, ਬਲਕਿ ਬੱਸ ਦੇ ਵਿੱਚ 1 ਘੰਟਾ ਜਾਣ ਜਾਣ ਹੀ ਲੱਗਦਾ, ਠੀਕ ਹੈ ਜੀ। ਕਹਿੰਦੇ ਸੀ 1 ਘੰਟੇ 'ਚ ਵਾਪਸ ਆਉਣਾ ਜੇ ਮਾਪਿਆਂ ਨੂੰ ਮਿਲਣ ਜਾਣਾ ਤੇ। ਇਹ ਨਨਾਨਾਂ ਤਾਂ ਉੱਥੇ ਰਹਿੰਦੀਆਂ ਸੀਗੀਆਂ, ਉਹ ਨਨਾਨਾਂ ਸੀਗੀਆਂ, ਨੰਦੋਈਏ ਵੀ ਵਾਰੀ ਕਰ ਰਿਹਾ। ਦੱਸੋ ਇਹ ਜਾਇਜ਼ ਆ? ਨਹੀਂ ਅਸੀਂ ਹਾਲੇ ਨਹੀਂ ਕਰਵਾ ਰਹੇ, ਜਿੰਨਾ ਸਿਰ ਸਾਨੂੰ ਨਿਆਂ ਨਹੀਂ ਮਿਲ ਰਿਹਾ। ਜਾਂ ਤਾਂ ਅਰੈਸਟ ਕਰਨ, ਤੇ ਜਾਂ ਉਹ ਦੇਖੋ ਸਾਡੇ ਉਹ ਕੀ DSP ਸਾਹਿਬ ਆਏ ਆ, DSP SSP ਸਾਹਿਬ ਨੇ ਇਹ ਬਿਆਨ ਦਿੱਤਾ ਕਿ ਕੁੜੀ 2-4 ਦਿਨਾਂ 'ਚ ਬਿਮਾਰ ਸੀ। FIR ਦਰਜ ਕੀਤੀ ਆ, ਹੁਣ ਦੇਖੋ ਆਹ ਮਾਤਾ ਕੀ ਇਹਦੇ ਕੋਲ ਬਿਆਨ ਲੈ ਲੈਣਗੇ, ਕੀ ਇਹ FIR ਦਰਜ ਕਰਵਾਊਗੀ, ਮੈਨੂੰ ਦੱਸੋ। ਸਾਡੀ ਮੰਗ ਇਹ ਆ, ਜਿੰਨੇ 5 ਬੰਦਿਆਂ ਤੇ FIR ਕੀਤੀ ਆ ਦਰਜ, ਠੀਕ ਹੈ ਜੀ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਠੀਕ ਹੈ ਜੀ, ਤੇ ਕਤਲ ਦਾ ਮਾਮਲਾ ਉਹਦੇ ਤੇ ਪਾਇਆ ਜਾਵੇ, ਸੁਸਾਇਡ ਦਾ ਮਾਮਲਾ ਨਾ ਪਾਉਣ ਇਹ। ਜੇ ਕੁੜੀ ਨੇ ਸੁਸਾਇਡ ਕੀਤੀ ਤਾਂ ਆਪਦੇ ਮਾਂ ਪਿਓ ਨੂੰ ਵੀ ਦੁੱਖ ਦੱਸ ਸਕਦੀ ਸੀ ਵੀ ਮੈਂ ਇੱਥੇ ਦੁਖੀ ਹਾਂ ਤੇ ਮੈਂ ਆਹ ਕੰਮ ਕਰ ਲੈਣਾ, ਫਿਰ ਅਸੀਂ ਜਾ ਕੇ ਤਾਂ ਕੁੜੀ ਨੂੰ ਘਰੇ ਲੈ ਆਉਂਦੇ, ਠੀਕ ਹੈ ਸਰ। ਧੰਨਵਾਦ ਸਰ। ਤੁਹਾਡੀ ਕੀ ਚੱਕਰ ਸੀਗਾ, ਕੀ ਪ੍ਰੋਬਲਮ ਹੋਈ ਹੈ, ਕਿਉਂ ਆਏ ਤੁਸੀਂ ਇੱਥੇ? ਅਸੀਂ ਰਾਮਾ ਮੰਡੀ, ਮੇਰੀ ਧੀ ਵਿਆਹੀ ਹੋਈ ਸੀ, ਮੈਂ ਰਸੂਲਪੁਰ ਤੋਂ ਆਈ ਹਾਂ ਉੱਗੀ ਚਿੱਟੀ ਕੋਲੋਂ। ਮੇਰੀ ਧੀ ਜਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ, ਇਹ ਕਹਿੰਦੇ ਵੀ ਬਿਮਾਰ ਆ, ਹਸਪਤਾਲ ਆ, ਹਸਪਤਾਲ ਆ ਜਾਓ ਤੁਸੀਂ ਦੋਨੋਂ ਹੀ। ਮੈਂ ਤੋਂ ਕੁੜੀ ਦਾ ਡੈਡੀ, ਅਸੀਂ ਉੱਥੇ ਦੋਨੋਂ ਪਹੁੰਚ ਗਏ ਹਸਪਤਾਲ, ਇੱਕ ਤਾਂ ਦੇਖੀ ਉੱਥੇ ਹੈ ਨਹੀਂ ਮੇਰੀ ਧੀ, ਫਿਰ ਮੇਰੀ ਨਣਾਨ ਦਾ ਮੁੰਡਾ ਮੇਰੇ ਮੂਹਰੇ ਖੜਾ, ਮਾਮੀ ਘਰ ਚੱਲ, ਘਰੋਂ ਆਪਾਂ ਆਉਂਦੇ ਹਾਂ। ਮੇਰੇ ਨਣਦੋਈਏ ਨੇ ਮੈਨੂੰ ਕਹਿਤਾ ਧੀ ਮਾਰ ਕੇ ਤਾਂ ਪਾਈ ਹੋਈ ਆ ਘਰ, ਜਦ ਮੈਂ ਮੇਰੀ ਧੀ ਦੇ ਦੋਨੋਂ ਪੈਰ ਬੰਨੇ ਹੋਏ ਨਣਾਨਾ ਨੂੰ ਧੱਕੇ ਨਾਲ ਦਵਾ ਪਾ ਕੇ, ਧੱਕੇ ਪੁੰਜੇ ਦਵਾ ਡੁੱਲੀ ਹੋਈ ਸੀ। ਕਿੰਨੇ ਸਾਲ ਹੋ ਗਏ ਵਿਆਹ ਨੂੰ? 10-12 ਸਾਲ ਹੋ ਗਏ, 8 ਸਾਲ ਦੀ ਬੇਟੀ ਆ ਮੇਰੀ ਧੀ ਦੀ, 5-6 ਸਾਲ ਦਾ ਲੜਕਾ ਵਾ। ਤੇ ਦਹੇਜ ਵਗੈਰਾ ਵੀ ਮੰਗਦੇ ਸੀਗੇ, ਕਾਹਦੇ ਵਾਸਤੇ ਇਹਨਾਂ ਨੇ ਮਾਰਿਆ ਕੋਈ? ਦਹੇਜ ਨਹੀਂ, ਇਹ ਕਹਿੰਦੇ ਵੀ ਇਹ ਗਰੀਬਾਂ ਦੀ ਆ, ਇਹ ਹਰ ਵੇਲੇ ਇੱਦਾਂ ਕਹਿੰਦੇ ਸੀ ਵੀ ਇਹ ਗਰੀਬਾਂ ਦੀ ਆ, ਸਾਡੀ ਬਾਜ ਨਹੀਂ ਪਈ, ਇਹ ਕਹਿੰਦੇ ਸਾਡੀ ਨੌਕਰ ਨਹੀਂ ਰੱਖੀ ਹੋਈ ਆ। ਕੀ ਨਾਂ ਸੀਗਾ ਕੁੜੀ ਦਾ? ਸੁਖਵਿੰਦਰ ਕੌਰ। ਤੇ ਜਿਹੜਾ ਉਹਦਾ ਹਸਬੈਂਡ, ਉਹ ਕੀ ਕਰਦਾ? ਬਲਵਿੰਦਰ ਸਿੰਘ, ਉਹ ਤਾਂ ਕੁਛ ਵੀ ਨਹੀਂ ਕਰਦਾ। ਤੇ ਤੁਹਾਡੇ ਪਰਿਵਾਰਕ ਮੈਂਬਰ ਦਾ ਕਹਿਣਾ ਕਿ ਜਦੋਂ ਲੜਕੀ ਨੂੰ ਹੋਸਪਿਟਲ ਲੈ ਗਏ ਸੀਗੇ, ਬੋਡੀ ਉਹਦੀ 1 ਘੰਟੇ ਬਾਅਦ ਆਕੜ ਗਈ ਸੀ, ਕੀ ਲੱਗਦਾ ਪਹਿਲੇ ਕਾਫੀ ਟਾਈਮ ਪਹਿਲੇ ਪਹਿਲਾਂ ਕਾਫੀ ਦੇਰ ਮਰੀ ਜੀ?
ਸਾਨੂੰ ਸ਼ੁੱਕਰਵਾਰ ਕਹਿੰਦੇ 2 ਵਜੇ ਵਾਲੇ ਤਾਂ ਸਾਨੂੰ ਸ਼ਨੀਵਾਰ ਸਵੇਰ ਨੂੰ 8 ਵਜੇ 7 ਵਜੇ ਫੋਨ ਕੀਤਾ ਵੀ ਤੁਸੀਂ ਦੋਨੋਂ ਆ ਜਾਓ ਸੁਖਵਿੰਦਰ ਹਸਪਤਾਲ ਦਾਖਲ ਆ ਸਾਨੂੰ ਉਹਨਾਂ ਦੱਸੀ ਨਹੀਂ ਗੱਲ ਸੱਚੀ ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਹਾਂਜੀ ਵਿਆਹ ਕਿੰਨਾ ਸਮਾਂ ਪਹਿਲਾਂ ਹੋਇਆ ਸੀ ਵਿਆਹ ਨੂੰ ਹੋ ਗਿਆ 10-12 ਸਾਲ ਹੈ ਰਾਜੀ 8 ਸਾਲ ਦੀ ਉਹਦੀ ਲੜਕੀ ਆ 5-6 ਸਾਲ ਦਾ ਲੜਕਾ ਵਾ ਦੋ ਬੱਚੇ ਆ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਡਿਲੀਵਰਤੀ ਆ ਰਹੀ ਕੀ ਕਾਰਵਾਈ ਨਹੀਂ ਪੁਲਿਸ ਵਾਲੇ ਕਹਿੰਦੇ ਆ ਵੀ ਸਾਈਨ ਕਰ ਦੋ ਤਾਂ ਲੈ ਜਾਓ ਲਾਸ਼ ਤੇ ਕੋਈ ਕਾਰਵਾਈ ਨਹੀਂ ਕਰ ਰਹੇ ਉਹ ਕੋਈ ਨਹੀਂ ਕਰਦੇ ਇਹ ਵੀਡੀਓ ਪਾ ਦਿਓ ਮੇਰੀ ਧੀ ਦੇ ਨੈਟ ਤੇ ਫੋਟੋ ਪਾਓ ਇਹਨਾਂ ਨੂੰ ਕਰ ਦਿਓ ਪੁਲਿਸ ਵਾਲਿਆਂ ਨੂੰ ਮੇਰੇ ਪੁੱਤ ਮੇਰੇ ਮਦਦ ਕਰੋ ਮੇਰੀ ਇਸ ਵੇਲੇ ਉਹਨਾਂ ਦੀਆਂ ਧੀਆਂ ਜਵਾਈਆਂ ਨੂੰ ਕਿਉਂ ਨਹੀਂ ਚੱਕਿਆ ਜਦੋਂ ਮੇਰੀ ਧੀ ਨੂੰ ਧੀਆਂ ਨੇ ਦਵਾਈ ਪੜਾਈ ਉਹਦੀਆਂ ਨੇ ਦਵਾਈ ਕਿੰਨਾ ਵਾਲਾ ਪੜਾਈ ਗਈ ਹੈ ਤੁਹਾਨੂੰ ਕਿਸੇ ਸਾਨੂੰ ਤਾਂ ਕੋਈ ਪਤਾ ਨਹੀਂ ਸਾਨੂੰ ਤਾਂ ਮਰ ਕੇ ਅਸੀਂ ਕਿਤੇ ਕਿਹੜੀ ਜਗ੍ਹਾ ਦੇ ਰਾਮਾ ਮੰਡੀ ਏਕ ਨਗਰ ਸਾਨੂੰ ਕਿਹੜੇ ਬਿਮਾਰ ਹੈ ਦਾਖਲ ਆ ਸੁਖਵਿੰਦਰ ਕੋਲ ਘਰ ਦਾ ਕਿ ਨਾ ਅੰਸਰ ਕੀ ਮੈਟਰ ਕੀ ਜਿਹੜਾ ਸਾਰਾ ਹੁੰਗਾਮਾ ਹੋ ਰਿਹਾ ਹੈ ਕੱਲ ਰਾਮਾ ਮੰਡੀ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਕੀ ਹੈ ਕਿ ਮੈਟਰ ਸਾਰਾ ਇਹ ਪਰਸੋਂ ਇੱਕ ਸੁਖਵਿੰਦਰ ਕੌਰ ਨਾਂ ਦੀ ਲੇਡੀ ਜਿਹੜੀ ਹੈਗੀ ਆ ਗੁੱਡਵਿਨ ਹਸਪੀਟਲ ਦਾਖਲ ਕਰਾਈ ਗਈ ਸੀਗੀ ਜਿਹਦੀ ਕੱਲ ਡੈਥ ਹੋ ਗਈ ਹੈ ਕੱਲ ਲੜਕੀ ਦੇ ਵਾਰਸਾਂ ਨੇ ਜਿਹੜਾ ਹੈਗਾ ਕਿ ਆਪਣੇ ਸਟੇਟਮੈਂਟ ਦਿੱਤੀ ਹੈਗੀ ਆ ਉਹਦੇ ਮੁਤਾਬਕ ਜਿਹੜਾ ਹੈਗਾ 306 IPC ਦਾ ਹੀ ਪਰਚਾ ਦਰਜ ਕਰ ਦਿੱਤਾ ਹੈਗਾ ਜਿਨ੍ਹਾਂ ਜਿਨ੍ਹਾਂ ਬਾਰੇ ਇਹਨਾਂ ਨੇ ਕਿਹਾ ਹੈਗਾ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੱਤਾ ਹੈਗਾ ਦੇਖੋ ਜੀ ਰੱਸੀ ਵਾਲੀ ਗੱਲ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਉਹ ਸਾਡੇ ਸਾਹਮਣੇ ਹਜੇ ਨਹੀਂ ਆਇਆ ਹੈਗਾ ਜਦੋਂ ਵੀ ਜੇ ਆ ਗਿਆ ਹੈਗਾ ਤੇ ਅਸੀਂ ਕਰਾਂਗੇ 306 IPC ਦਾ ਮਕਸਦ ਇਹ ਹੁੰਦਾ ਕਿ ਕਿਸੇ ਨੂੰ ਜਿਹੜਾ ਹੈਗਾ ਮਰਨ ਵਾਸਤੇ ਮਜਬੂਰ ਕਰਨਾ ਤੇ ਜੇ ਇਹਨਾਂ ਦਾ ਸਾਨੂੰ ਕੋਈ ਸਾਹਮਣੇ ਆ ਚੀਜ਼ ਆਈ ਤੇ ਅਸੀਂ ਉਹਦੇ ਮੁਤਾਬਕ ਵੀ ਜਿਹੜੀ ਹੈਗੀ ਕਾਰਵਾਈ ਅਮਲ 'ਚ ਲਿਆਵਾਂਗੇ ਦੇਖੋ ਜੀ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਆਈ ਸੀਗੀ ਕਿ ਲੜਕੀ ਦੀ ਡੈਥ ਹੋਈ ਆ ਕਿ ਜਿਹੜੀ ਗੁੱਡਵਿਲ ਹਸਪੀਟਲ ਰਾਮਾ ਮੰਡੀ ਦੇ ਵਿੱਚ ਜਿਹੜੀ ਹੈ ਉਹਦੇ ਰਿਕਾਰਡ ਚੈੱਕ ਕਰਨ ਦੇ ਮੁਤਾਬਕ ਕਰੀਬ ਸ਼ਾਮੀ 4 ਵਜੇ ਦੇ ਕਰੀਬ ਉਹ ਦਾਖਲ ਹੋਈ ਹੈ ਉਦੋਂ ਅਨਕੌਨਸ਼ੀਅਸ ਕੰਡੀਸ਼ਨ ਦੇ ਵਿੱਚ ਸੀਗੀ ਜਵਾਨੀ ਡਾਕਟਰ ਦੇ ਦੱਸਣ ਦੇ ਮੁਤਾਬਕ ਅਸੀਂ ਅਜੇ ਉਹਨਾਂ ਕੋਲ ਰਿਟਰਨ ਰਿਪੋਰਟ ਜਿਹੜੀ ਹੈਗੀ ਹੈ ਲੈਣੀ ਬਾਕੀ ਹੈ ਜਦੋਂ ਰਿਟਰਨ ਰਿਪੋਰਟ ਆ ਜਾਏਗੀ ਉਸ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਕਦੋਂ ਇਹ ਦਾਖਲ ਹੋਈ ਹੈ ਸੈਕੰਡਲੀ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਪੋਸਟਮਾਰਟਮ ਦੇ ਵਿੱਚ ਇਹ ਪਤਾ ਲੱਗ ਜਾਏਗਾ ਕਿ ਇਹਦੀ ਡੈਥ ਜਿਹੜੀ ਹੈਗੀ ਕਿੰਨੀ ਦੇਰ ਪਹਿਲਾਂ ਹੋਈ ਸੀਗੀ ਇਹਦੇ ਜੋ ਵੀ ਹਾਲਾਤ ਆਉਣਗੇ ਉਹ ਸਾਰਿਆਂ ਦੇ ਸਾਹਮਣੇ ਫਿਰ ਬਾਅਦ 'ਚ ਦੱਸ ਦਿੱਤੇ ਜਾਣਗੇ ਇਹ ਮ੍ਰਿਤਕ ਜਿਹੜੀ ਹੈਗੀ ਆ ਸੁਖਵਿੰਦਰ ਕੌਰ ਹੈਗੀ ਆ ਇਹ ਏਕਤਾ ਵਿਹਾਰ ਜਿਹੜੀ ਹੈਗੀ ਰਾਮਾਮਣੀ ਏਰੀਏ ਦੇ ਵਿੱਚ ਵਿਖੇ ਰਹਿੰਦੀ ਸੀ ਉਹ ਹਜੇ ਇਹਨਾਂ ਦਾ ਆਰੋਪ ਲਗਾਇਆ ਹੈਗਾ ਹਜੇ ਉਹਨੂੰ ਮੈਂ ਮਿਲਣ ਤੋਂ ਬਾਅਦ ਉਹਦੇ ਬਾਰੇ ਦੱਸ ਸਕਦਾ ਕਿ ਅਗਰ ਡਰਿੰਕ ਕੀਤੀ ਹੋਏਗੀ ਤੇ ਉਹਦਾ ਵੀ ਮੁਲਾਜ਼ਾ ਜਿਹੜਾ ਕਰਾ ਕੇ ਜਿਹੜਾ ਹੈਗਾ ਉਹਦੇ ਖਿਲਾਫ਼ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਉਹਨਾਂ ਪੋਸਟਮਾਰਟਮ ਜਿਹੜਾ ਹੈਗਾ ਕਿ ਹੋ ਰਿਹਾ ਹੈਗਾ ਇਸ ਵੇਲੇ ਹੋ ਰਿਹਾ ਹੈਗਾ ਸ਼ੁਰੂ ਹੋ ਚੁੱਕਿਆ ਹੈਗਾ ਥੋੜ੍ਹੀ ਦੇਰ ਬਾਅਦ ਜਿਹੜੀ ਹੈਗੀ ਪੋਸਟਮਾਰਟਮ ਹੋ ਜਾਏਗਾ ਕੰਪਲੀਟ ਹੋ ਜਾਏਗਾ